ਇੱਕ 18 ਸਾਲ ਦੇ ਮੁੰਡੇ ਨੂੰ ਬੁਰੇ ਤਰੀਕੇ ਦੇ ਨਾਲ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਦੱਸ ਦਈਏ ਕਿ ਰਿਸ਼ਤੇਦਾਰਾਂ ਦੀ ਕਿਸੇ ਦੇ ਨਾਲ ਆਪਸ ਦੇ ਵਿੱਚ ਲਾਗਤਬਾਜ਼ੀ ਸੀ ਤੇ ਇਸੇ ਦੌਰਾਨ ਕਿਹਾ ਜਾ ਰਿਹਾ ਕਿ ਇੱਕ ਮੁੰਡਾ ਜਦੋਂ ਆਪਣੇ ਰਿਸ਼ਤੇਦਾਰਾਂ ਦੇ ਘਰ ਜਾਂਦਾ ਹੈ ਤਾਂ ਜਿਨ੍ਹਾਂ ਨਾਲ ਖੁੰਦਕ ਚੱਲ ਰਹੀ ਹੁੰਦੀ ਹੈ ਉਹਨਾਂ ਦੇ ਵੱਲੋਂ ਕੁਝ ਬੰਦਿਆਂ ਦੇ ਨਾਲ ਮਿਲ ਕੇ ਉਸ ਨੌਜਵਾਨ ਦੇ ਉੱਤੇ ਹੀ ਹਮਲਾ ਕਰ ਦਿੱਤਾ ਜਾਂਦਾ ਹੈ ਜਿਸ ਦਾ ਕੋਈ ਵੀ ਕਸੂਰ ਨਹੀਂ ਹੁੰਦਾ। ਜਿਸ ਦੇ ਵਿੱਚ ਕਿਹਾ ਜਾ ਰਿਹਾ ਕਿ ਤੇਜ਼ ਧਾਰ ਹਥਿਆਰਾਂ ਦੇ ਨਾਲ ਉਸ ਮੁੰਡੇ ਤੇ ਹਮਲਾ ਕੀਤਾ ਗਿਆ ਜਿਸ ਦੇ ਕਾਰਨ ਉਹ ਕਾਫ਼ੀ ਜ਼ਿਆਦਾ ਗੰਭੀਰ ਰੂਪ ਨਾਲ ਜ਼ਖਮੀ ਹੋ ਜਾਂਦਾ ਹੈ ਤੇ ਉਸਨੂੰ ਜਦੋਂ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤਾਂ ਇੱਥੇ ਇਲਾਜ ਦੇ ਦੌਰਾਨ ਉਸ ਨੌਜਵਾਨ ਦੀ ਮੌਤ ਹੋ ਗਈ ਹੈ ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉੱਥੇ ਹੀ ਜੋ ਮੁੰਡਾ ਹੈ ਉਸਦੇ ਪਿਤਾ ਦਾ ਕਹਿਣਾ ਹੈ ਕਿ ਪੁਲਿਸ ਨੂੰ ਵੀ ਇਸ ਘਟਨਾ ਸੰਬੰਧੀ ਸ਼ਿਕਾਇਤ ਕੀਤੀ ਗਈ ਸੀ ਪਰ ਪੁਲਿਸ ਦੇ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਹਾਲਾਂਕਿ ਇਸ ਦੌਰਾਨ ਮੁੰਡੇ ਦੇ ਪਿਤਾ ਨੇ ਸਖ਼ਤ ਸ਼ਬਦਾਂ ਦੇ ਵਿੱਚ ਚੇਤਾਵਨੀ ਵੀ ਦੇ ਦਿੱਤੀ ਹੈ ਕਿ ਜੇਕਰ ਜਲਦ ਤੋਂ ਜਲਦ ਕਾਤਲਾਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਉਹ SSP ਦਫ਼ਤਰ ਦੇ ਵਿੱਚ ਧਰਨਾ ਲਗਾਉਣਗੇ ਅਤੇ ਨਾਲ ਹੀ ਉਸਨੇ ਕਿਹਾ ਕਿ ਲਾਸ਼ ਵੀ ਮੁੰਡੇ ਦੀ SSP ਦਫ਼ਤਰ ਦੇ ਵਿੱਚ ਹੀ ਰੱਖੀ ਜਾਵੇਗੀ। ਤਾਂ ਗੁਰਦਾਸਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਖੁੰਦਕ ਕਿਸੇ ਦੀ ਭੁਗਤਣੀ ਕਿਸੇ ਨੂੰ ਪਈ ਹੈ। 18 ਸਾਲ ਦੇ ਮੁੰਡੇ ਦਾ ਸ਼ਰੇਆਮ ਕਤਲ ਕਰ ਦਿੱਤਾ ਗਿਆ ਜੋ ਕਿ 5 ਭੈਣਾਂ ਦਾ ਇਕਲੌਤਾ ਭਰਾ ਸੀ। ਮੇਰਾ ਨਾਮ ਜਸਪਾਲ ਕੁਮਾਰ ਹੈ ਜੀ। ਮੇਰੇ ਮੁੰਡਿਆਂ ਨਾਲ ਚੋਣ ਵਾਲਾ ਸੀ, 18 ਸਾਲ। ਗੱਲ ਕੀ ਹੋਈ ਆ, ਇੱਥੇ ਮੁੰਡਾ ਸਾਡਾ ਮਿਲਣ ਵਾਸਤੇ ਆਇਆ ਸੀਗਾ, ਅੱਧੂ ਬੰਦਿਆਂ ਨੇ ਮਾਰ ਦਿੱਤਾ ਆ। ਸਾਡੀ ਕੋਈ ਸੁਣਵਾਈ ਨਹੀਂ ਹੋਈ ਆ ਅਜੇ, ਕੋਈ ਸੁਣਵਾਈ ਨਹੀਂ ਹੋਈ ਅਜੇ ਸਾਡੀ। ਸਾਡਾ ਮੇਰਾ ਮੁੰਡਾ ਮਰ ਗਿਆ, 24 ਤਰੀਕ ਨੂੰ ਲੜਾਈ ਹੋਈ ਸੀਗੀ, 60-25 ਸਿਰ ਦੇ ਵਿੱਚ, 25 ਸਿਰ ਦੇ ਵਿੱਚ, 25 ਸੱਠ ਦੇ ਵਿੱਚ, ਸਿਰ 'ਚ 25 ਸੱਠ। ਹਾਂਜੀ, ਹੁਣ ਹੋਈ ਆ ਥੋੜਾ ਚਿਰ, ਅੱਧਾ ਘੰਟਾ ਹੋਇਆ, 6 ਵਜੇ ਆਉਂਦੇ ਹਾਂ, ਹੁਣੇ ਹੋਈ ਅੱਧਾ ਘੰਟਾ ਹੋਇਆ। ਮੈਂ ਕੀ ਚਾਹੁੰਦਾ, ਮੈਨੂੰ ਇਨਸਾਫ਼ ਮੇਰਾ ਭੋਰਾ ਨਹੀਂ ਹੋਇਆ ਕਿਸੇ ਨੇ ਵੀ, ਨਾ SHO ਨੇ ਸੁਣੀ ਨਾ ਕਿਸੇ ਨੇ ਸੁਣੀ ਹੈ। ਮੈਨੂੰ ਇਨਸਾਫ਼ ਚਾਹੀਦਾ, ਮੇਰਾ ਮੁੰਡਾ ਮਰ ਗਿਆ, ਮੈਨੂੰ ਇਨਸਾਫ਼ ਚਾਹੀਦਾ, ਮੇਰਾ ਮੁੰਡਾ ਮਰ ਗਿਆ ਬਸ। ਮੈਨੂੰ ਇਨਸਾਫ਼ ਚਾਹੀਦਾ, ਮੈਨੂੰ SSP ਦਫ਼ਤਰ, SSP ਸਾਹਿਬ ਨੂੰ ਮੇਰੀ ਇਹੀ ਬੇਨਤੀ ਹੈ ਵੀ ਮੇਰਾ ਉਹ 300-302 ਦਾ ਪਰਚਾ ਹੋਵੇ, ਉਹ ਸਾਰੇ ਅਰੈਸਟ ਹੋਣ, ਉਹ ਸਾਰਾ ਕੁਛ ਹੋਵੇ ਮੈਨੂੰ ਬਸ। ਇੱਥੇ ਜੇ ਮੈਨੂੰ ਇਨਸਾਫ਼ ਨਾ ਮਿਲਿਆ, ਮੈਂ SSP ਦਫ਼ਤਰ ਧਰਨਾ ਲੈਣਾ ਅਤੇ ਨਾਲੇ ਮੈਂ ਉੱਥੇ SSP ਦਫ਼ਤਰ, ਮੈਂ ਆਪਣੀ ਲਾਸ਼ ਨੂੰ ਮੁੰਡੇ ਦੀ, ਮੈਂ ਫੂਕਣਾ ਨਹੀਂ ਹੈ, ਮੈਂ ਨਹੀਂ ਫੂਕਣਾ ਆਪਣੇ ਮੁੰਡੇ ਦੀ ਲਾਸ਼ ਨੂੰ, ਮੈਂ SSP ਦਫ਼ਤਰ ਧਰਨਾ ਲੈਣਾ। ਜਿੰਨੇ ਬੰਦੇ ਆ ਉਹ ਸਾਰੇ ਦੇ ਸਾਰੇ ਅਰੈਸਟ ਕੀਤੇ ਜਾਣ ਅਤੇ ਸਾਰੇ 'ਤੇ ਪਰਚਾ, 302 ਦਾ ਪਰਚਾ ਅਤੇ 307 ਦਾ ਪਰਚਾ ਸਾਰਿਆਂ 'ਤੇ ਹੋਣਾ ਚਾਹੀਦਾ ਬਸ ਮੇਰੀ ਇਹ। SHO ਮੈਨੂੰ ਕੱਲ੍ਹ ਫੋਨ ਆਇਆ, ਮੈਨੂੰ ਕਹਿੰਦੇ ਸੀ ਵੀ ਅਖੇ ਜਦੋਂ ਨਾਂ ਲਿਖਾਉਂਦੇ ਸੀਗੇ, ਜਿਨ੍ਹਾਂ ਨੇ ਨਾਂ ਲਿਖਾਉਣੇ ਸੀ ਉਹ ਅੱਗੇ ਨਾਂ ਲਿਖਾਉਂਦੇ, ਅਤੇ SHO ਕਹਿੰਦਾ ਨਾ ਹਿਸਾਬ ਨਾਲ ਲਿਖਾਈ, ਮੈਂ ਨਹੀਂ ਨਾ, ਕਹਿੰਦਾ ਜਿਹੜਾ ਦੇਖ ਚੋ ਸੋਚ ਕੇ ਨਾਂ ਲਿਖਾਈ। ਮੈਂ ਕਿਹਾ ਸਰ ਜੀ ਮੈਂ ਨਹੀਂ ਨਾਂ ਲਿਖਾਉਣੇ ਆ, ਨਾਂ ਲਿਖਾਉਣੇ ਉਹਨਾਂ ਨੇ, ਮੈਂ ਕਿਹਾ ਮੈਂ ਨਹੀਂ ਨਾਂ ਲਿਖਾਉਣੇ, ਨਾਂ ਲਿਖਾਉਣੇ ਉਹਨਾਂ ਨੇ ਜਿਹਨਾਂ ਨੇ, ਮੈਂ ਕਿਹਾ ਸਿੱਧਾ ਹਸਪਤਾਲ ਆਇਆ, ਮੈਂ ਕਿਹਾ ਮੈਨੂੰ ਕੀ ਪਤਾ, ਮੇਰਾ ਕੋਈ ਇਨਸਾਫ ਨਹੀਂ ਹੋਇਆ ਨਾ, ਮੇਰੇ ਮੁੰਡਾ ਮਰ ਗਿਆ, ਮੈਨੂੰ ਮੈਂ SSP ਦਫ਼ਤਰ ਤਾਂ ਨਾ ਲਾਣਾ, ਜੇ ਮੇਰੇ ਮੇਰੀਆਂ 2 ਕੁੜੀਆਂ ਵਾ, ਮੇਰੇ ਭਰਾਵਾਂ 'ਚੋਂ ਕੋਈ ਕੁੜੀ ਨਹੀਂ ਆ, 5 ਭੈਣਾਂ ਵਾ ਸਾਡੀ ਉਹਨਾਂ ਦੀਆਂ, ਉੱਦਾਂ ਮੇਰੀਆਂ 2 ਆ, ਇੱਕੋ ਹੀ ਮੁੰਡਾ ਵਾ ਸਿਰਫ, ਉਹ 18 ਸਾਲ ਉਹਦੀ ਉਮਰ ਸੀਗੀ, ਸਾਡੀਆਂ 6 ਕੁੜੀਆਂ ਸੀਗੀਆਂ।
ਘਰ ਜਾਈਏ ਹਾਰਾ ਕੋਲਿਆ ਇਨਸਾਫ ਚਾਹੁੰਦੇ ਇਹਨਾਂ ਨੂੰ ਸਜ਼ਾ ਮਿਲੇ ਵੱਧ ਤੋਂ ਵੱਧ ਜਿੰਨੀ ਹੋ ਸਕੇ। ਭੋਲਾ ਭੋਰਾ ਜਾ ਬੱਚਾ ਸਾਡਾ ਇਨਸਾਫ ਨੀ ਦੇ ਰਹੀ ਆ, ਕੀ ਘਰ ਨੂੰ ਲੈ ਕੇ ਜਾਈਏ, ਸਾਡਾ ਕੋਈ ਸਹਾਰਾ ਨੀ। ਬਹੁਤ ਜ਼ਿਆਦਾ ਸਿਰ 'ਤੇ ਸੱਟ ਲੱਗਦੀ ਆ, ਅੱਜ 14 ਦਿਨਾਂ ਬਾਅਦ ਖਤਮ ਹੋ ਗਿਆ ਹਸਪਤਾਲ ਲਿਆਂਦਾ ਸੀ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਇੰਨੀ ਕੁ ਜ਼ਿਆਦਾ ਸਜ਼ਾ ਦਿੱਤੀ ਜਾਵੇ, ਇਕੱਲਾ ਇਕੱਲਾ ਬੱਚਾ ਸੀ ਮਾਂ ਪਿਓ ਦਾ, ਉਹਨਾਂ ਨੇ ਇੰਨੀ ਸਜ਼ਾ ਦਿੱਤੀ ਜਾਵੇ। ਆਪਣੀ ਮਾਂ ਬਿਲਕੁਲ ਨਹੀਂ ਸੁਣਵਾਈ ਕਰਦੀ, ਇੱਥੇ ਆਉਂਦੀ ਹੋ ਹਾ ਕੇ ਚਲ ਜਾਂਦੀ ਜੇ। ਅੱਜ ਡੈਥ ਹੋ ਗਈ ਜੇ।